Yeah.
ਜਿਹੜੀਆਂ ਸਾਥੀਓ ਅੱਜ ਅਸੀਂ ਆਪਣੀਆਂ ਡਿਗਰੀਆਂ ਜਿਹੜੀਆਂ ਸਰਕਾਰਾਂ ਕਹਿੰਦੀਆਂ ਨੇ ਡਿਗਰੀਆਂ ਦੇ ਨਾਲ ਤੁਹਾਨੂੰ ਰੁਜ਼ਗਾਰ ਮਿਲੂਗਾ ਤੁਸੀਂ ਮਾਸਟਰ ਕੋਈ ਸਰਕਾਰੀ ਸਕੂਲਾਂ ਦੇ ਵਿੱਚ ਉਹਨਾਂ ਡਿਗਰੀਆਂ ਨੂੰ ਇੱਕ ਰੱਦੀ ਦਾ ਕਾਗਜ਼ ਸਮਝਦੇ ਆ ਕਿਉਂਕਿ ਪੰਜਾਬ ਦੇ ਸਕੂਲਾਂ ਦੀ ਹਾਲਤ ਆ ਜੋ ਹੈ ਜਿੱਥੇ ਕਿ ਅੱਜ ਤੱਕ ਕਿਸੇ ਵੀ ਸਕੂਲ ਦੇ ਵਿੱਚ ਨਹੀਂ ਇੱਕ ਭਰਤੀ ਪ੍ਰਕਿਰਿਆ ਨੂੰ ਤਿੰਨ ਤਿੰਨ ਸਾਲ ਵਿੱਚ ਪੂਰਾ ਕੀਤਾ ਜਾਂਦਾ ਹੈ 35-80 ਦੇ ਅੰਕਾਂ ਦੀ ਭਰਤੀ ਜ਼ਿਲ੍ਹੇ ਵਿੱਚ ਕੱਲ੍ਹ ਆਰਡਰ ਦੇਣ ਦਾ ਇੱਥੋਂ ਦੀ ਸਰਕਾਰ ਨੇ ਢਕਵੰਦ ਕੀਤਾ ਹੈ ਮਹਿਜ 2500 ਦੇ ਅੰਕਾਂ ਨੂੰ ਆਰਡਰ ਦਿੱਤੇ ਗਏ ਹੈ ਜਿਹਦੇ ਅਜੇ ਮੈਡੀਕਲ ਹੋਣੇ ਬਾਕੀ ਹੈ ਪਤਾ ਨਹੀਂ ਕਦੋਂ ਤੱਕ ਉਹਨਾਂ ਨੂੰ ਉਹਨਾਂ ਵਿਦਿਆਰਥੀਆਂ ਤੱਕ ਭੇਜਿਆ ਜਾਊਗਾ ਜਿਹੜੇ ਸਕੂਲਾਂ ਦੇ ਵਿੱਚ ਬਿਨਾਂ ਅਧਿਆਪਕਾਂ ਤੋਂ ਬੈਠੇ ਹੈ ਅਸੀਂ ਮੰਗ ਕਰਦੇ ਹਾਂ ਇੱਥੋਂ ਦੀ ਸਰਕਾਰ ਤੋਂ ਇਹ ਜਿਹੜੀਆਂ ਡਿਗਰੀਆਂ ਤੁਸੀਂ ਸਾਨੂੰ ਦਿੱਤੀਆਂ ਨੇ ਉਹਨਾਂ ਡਿਗਰੀਆਂ ਦੇ ਆਧਾਰ 'ਤੇ ਸਾਨੂੰ ਰੁਜ਼ਗਾਰ ਦਿਓ ਪਿਛਲੇ ਸਮੇਂ ਤੋਂ ਮੰਗ ਕਰਦੇ ਆ ਰਹੇ ਹਾਂ ਅੱਜ ਤੁਹਾਡੇ ਉਹਨਾਂ ਡਿਗਰੀਆਂ ਨੂੰ ਅਸੀਂ ਰੱਦੀ ਦਾ ਕਾਗਜ਼ ਸਮਝਦੇ ਹੋਏ ਇੱਥੇ ਫੂਕ ਕੇ ਇਸ ਗੱਲ ਦਾ ਅਹਿਦ ਕਰਦੇ ਹਾਂ ਇਹ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਤੁਹਾਡੀਆਂ ਇਹ ਨੀਤੀਆਂ ਸਾਡੇ ਬੇਰੁਜ਼ਗਾਰਾਂ ਦੇ ਵਿਰੋਧੀ ਰਹੀਆਂ ਤਾਂ ਤੁਹਾਨੂੰ ਪਿੰਡਾਂ ਦੇ ਵਿੱਚ ਤੁਹਾਨੂੰ ਸਰਕਾਰੀ ਰੈਲੀਆਂ ਦੇ ਵਿੱਚ ਘੇਰ ਕੇ ਸਵਾਲ ਪੁੱਛਾਂਗੇ ਅਸੀਂ ਤੁਹਾਡੇ ਤੋਂ ਉਹਨਾਂ ਗੱਲਾਂ ਦੇ ਸਵਾਲ ਪੁੱਛਣੇ ਹੈ ਜਿਹੜੇ ਤੁਸੀਂ ਚੋਣਾਂ ਵਿੱਚ ਸਾਡੇ ਨਾਲ ਵਾਅਦੇ ਕੀਤੇ ਸੀ ਹਰ ਘਰ ਨੌਕਰੀ ਦੇਣ ਦੇ ਵਾਅਦੇ ਕੀਤੇ ਸੀ ਨਸ਼ਾ ਛਡਾਉਣ ਦੇ ਵਾਅਦੇ ਕੀਤੇ ਸੀ ਅੱਜ ਪੰਜਾਬ ਦੀ ਬੇਰੁਜ਼ਗਾਰ ਨੌਜਵਾਨੀ ਨਸ਼ੇ ਖਾ ਕੇ ਆਤਮ ਹੱਤਿਆ ਕਰੀ ਹੈ ਇੱਥੋਂ ਦੇ ਕਿਸਾਨ ਖੁਦਕੁਸ਼ੀਆਂ ਕਰ ਰਹੇ ਨੇ ਇੱਥੋਂ ਦੇ ਮਜ਼ਦੂਰ ਆਤਮ ਹੱਤਿਆ ਕਰ ਰਿਹਾ ਅਸੀਂ ਮੰਗ ਕਰਦੇ ਹਾਂ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਸਕੂਲਾਂ ਦੇ ਵਿੱਚ ਖਾਲੀ ਪਈਆਂ ਸਾਰੀਆਂ ਅਸਾਮੀਆਂ ਅਤੇ ਭਰਤੀ ਕਰਨ ਦਾ ਇਖਤਿਆਰ ਜਾਰੀ ਨਾ ਕੀਤਾ ਤਾਂ ਅਸੀਂ ਪਿੰਡਾਂ ਦੇ ਵਿੱਚ ਜਦੋਂ ਇਹ ਸਰਕਾਰ ਦੇ ਮੰਤਰੀ ਆਉਣਗੇ ਲੋਕਾਂ ਦੇ ਵਿੱਚ ਆਉਣਗੇ ਤਾਂ ਉਹਨਾਂ ਨੂੰ ਸਵਾਲ ਪੁੱਛਾਂਗੇ ਉਹਨਾਂ ਦੀਆਂ ਰੈਲੀਆਂ ਦੇ ਵਿੱਚ ਜਾ ਕੇ ਉਹਨਾਂ ਦੇ ਮੁਜ਼ਾਹਰਿਆਂ ਦੇ ਵਿੱਚ ਜਾ ਕੇ ਅਸੀਂ ਅੱਜ ਇੱਥੇ ਰਸਮੀ ਤੌਰ 'ਤੇ ਐਲਾਨ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਪਣੇ ਜਥੇਬੰਦੀਆਂ ਦੀਆਂ ਗਿਣਤੀਆਂ ਹੋਰ ਵਧਾ ਕੇ ਇਹਨਾਂ ਮੰਤਰੀਆਂ ਨੂੰ ਪਿੰਡਾਂ ਵਿੱਚੋਂ ਭਜਾ ਕੇ ਹਟਾਂਗੇ ਇਹਨਾਂ ਤੋਂ ਸਵਾਲ ਪੁੱਛਾਂਗੇ ਇਸ ਕਰਕੇ ਅੱਜ ਦਾ ਸਾਡਾ ਰੰਕੇਤਕ ਧਰਨਾ ਅਸੀਂ ਥੋੜ੍ਹਾ ਜਿਹਾ ਮਾਰਚ ਕਰਕੇ ਡਿਗਰੀਆਂ ਫੂਕਣ ਦਾ ਪ੍ਰੋਗਰਾਮ ਸਮੁੱਚੇ ਪੰਜਾਬ ਦੇ ਵਿੱਚੋਂ ਲਿਖਿਆ ਗਿਆ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਤਿੱਖਾ ਕਰਕੇ ਸਰਕਾਰ ਦੇ ਨੱਕ ਵਿੱਚ ਦਮ ਕਰਕੇ ਹਟਾਂਗੇ ਸਾਡਾ ਏਕਤਾ ਜਿੰਦਾਬਾਦ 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 ਲੋਕ ਏਕਤਾ ਜਿੰਦਾਬਾਦ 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 ਆ ਡਿਗਰੀਆਂ ਕਰ ਲੋ ਬੱਚਿਆਂ ਦੇ ਪੰਜਾਬ ਸਰਕਾਰ ਹਾਏ ਹਾਏ ਪੰਜਾਬ ਸਰਕਾਰ ਮਰਦਾਬਾਦ ਪੰਜਾਬ ਸਰਕਾਰ ਮਰਦਾਬਾਦ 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 ਪੰਜਾਬ ਸਰਕਾਰ ਹਾਏ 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 ਇਹ ਸਰਕਾਰਾਂ ਕਰਦੀਆਂ ਕੀ ਮੇਰਾ ਬੇੜੀ 420 ਸਾਡਾ ਬੇਰੁਜ਼ਗਾਰਾਂ ਦਾ ਇੱਕ ਜਿੰਦਾਬਾਦ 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 ਬੀਏਟੈਕ ਪਾਸ ਯੂਨੀਅਨ ਜਿੰਦਾਬਾਦ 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 ਇਹ ਸਰਕਾਰਾਂ ਕਰਦੀਆਂ ਕੀ ਮੇਰਾ ਬੇੜੀ 420 ਧੰਨਵਾਦ ਸਾਰੇ ਸਾਥੀਓ ਜਿਹੜੇ ਸਾਥੀਆਂ ਨੂੰ ਪਹਿਲਾਂ ਵੀ ਅਜੀਬ ਸਮਾਚਾਰ ਬੇਰੁਜ਼ਗਾਰਾਂ ਦਾ ਇੱਕ ਜਿੰਦਾਬਾਦ ਸਰਕਾਰੀ ਸਕੂਲਾਂ ਵਿੱਚ ਖਾਲੀ ਪਈਆਂ ਅਸਾਮੀਆਂ ਪੂਰੀਆਂ ਕਰੋ ਪੂਰੀਆਂ ਕਰੋ ਪੂਰੀਆਂ ਕਰੋ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਨਾ ਦੇਣ ਵਾਲੀ ਸਰਕਾਰ ਹਾਏ ਹਾਏ ਕਾਂਗਰਸ ਸਰਕਾਰ ਹਾਏ ਹਾਏ ਸਿੱਖਿਆ ਮੰਤਰੀ ਮੁਰਦਾਬਾਦ ਸਾਥੀਓ ਜਿਨ੍ਹਾਂ ਨੇ ਹੋ ਸਕਦਾ ਹੈਗਾ ਸਮਾਂ ਕੱਢ ਸਕਦੇ ਤਾਂ ਆਪਾਂ ਜਿਹੜੀ ਕਨਵੈਨਸ਼ਨ ਚੱਲ ਰਹੀ ਹੈ ਸ਼ਕਤੀ ਕਲਾ ਮੰਦਿਰ ਦੇ ਵਿੱਚ ਉੱਥੇ ਸ਼ਾਮਿਲ ਹੋਣਾ ਬਾਕੀ ਸਾਰੇ ਸਾਥੀਆਂ ਦਾ ਧੰਨਵਾਦ ਹੈ ਅਗਲੀ 3 ਤਰੀਕ ਨੂੰ ਜਿਹੜੀ
प्लानिंग होनी है तुहानू दस दिती जानी है। हुण तुसीं आपदा जिहड़े तुहाडे जिते साधन है उत्थों लैके घरां नूं जा सकदे हो।